हाँ जी नमस्कार जी, स्वागत है तुहाडे सारिਆਂ ਦਾ ਤੁਹਾਡੇ ਆਪਣੇ ਚੈਨਲ ਟੀਚਿੰਗ ਗੁਰੂ ਦੇ ਉੱਤੇ। ਤਾਂ ਆਪਣਾ ਜਿਹੜਾ ਅੱਜ ਦਾ ਟੌਪਿਕ ਹੈ ਉਹ ਕਿਹੜਾ ਪੈਲੀਓਲਿਥਿਕ ਪੀਰੀਅਡ। ਠੀਕ ਹੈ, ਇਸ ਤੋਂ ਪਹਿਲਾਂ ਜਿਹੜਾ ਹੈਗਾ ਆਪਾਂ ਨੇ ਏਸ਼ੀਅੰਟ ਦੇ ਵਿੱਚ ਆਪਾਂ ਨੇ ਜਿਹੜਾ ਹੈਗਾ ਏਸ਼ੀਅੰਟ ਟੌਪਿਕ ਸਟਾਰਟ ਕੀਤਾ ਹੋਇਆ ਤੇ ਇਹਦੇ ਵਿੱਚ ਆਪਾਂ ਨੇ ਟ੍ਰਾਈਬਸ ਬਾਰੇ ਗੱਲ ਕੀਤੀ ਸੀ। ਜਿਹੜਾ ਪ੍ਰੀਵੀਅਸ ਆਪਣਾ ਪਾਰਟ ਫਸਟ ਸੀਗਾ ਕਿਹੜੀ ਕਿਹੜੀ ਟ੍ਰਾਈਬਸ, ਜਾਰਾਵਾਸ ਹੋ ਗਈ, ਠੀਕ ਹੈ, ਗੌਂਡਸ ਹੋ ਗਈ ਤੇ ਬਾਕੀ ਹੋਰ ਵੀ ਜਿਹੜੀਆਂ ਟ੍ਰਾਈਬਸ ਸੀਗੀਆਂ, ਬਿਲਸ ਹੋ ਗਈਆਂ। ਤਾਂ ਇਹ ਕਿੱਥੇ ਕਿੱਥੇ ਕਿਹੜੀ ਟ੍ਰਾਈਬਸ ਰਹਿੰਦੀ ਹੈ ਤੇ ਸਟਾਰਟ ਕੀਤਾ ਸੀਗਾ ਆਪਾਂ ਕੀ ਕੁਛ ਜਿਹੜਾ ਹੈਗਾ ਏਸ਼ੀਅੰਟ ਦੇ ਵਿੱਚ ਪੜ੍ਹਨਾ। ਤਾਂ ਇੱਕ ਵਾਰ ਪਹਿਲਾਂ ਜਾ ਕੇ ਉਹ ਪਾਰਟ ਇੱਕ ਵਾਰ ਦੇਖ ਲਓ, ਫਸਟ ਪਾਰਟ, ਤੇ ਉਸ ਤੋਂ ਬਾਅਦ ਇਹ ਆਪਣਾ ਅੱਜ ਦਾ ਸੈਕਿੰਡ ਪਾਰਟ। ਠੀਕ ਹੈ, ਸੈਕਿੰਡ ਪਾਰਟ ਇਹਦੇ ਵਿੱਚ ਆਪਾਂ ਜਿਹੜੇ ਹੈਗੇ ਨੇ ਪੈਲੀਓਲਿਥਿਕ, ਮੈਸੋਲਿਥਿਕ ਤੇ ਨਿਓਲਿਥਿਕ ਪੀਰੀਅਡ ਬਾਰੇ ਪੜਾਂਗੇ। ਤੇ ਪੈਲੀਓਲਿਥਿਕ ਜਿਹੜਾ ਪੀਰੀਅਡ ਹੈ ਉਹ ਕਦੋਂ ਸਟਾਰਟ ਹੋਇਆ ਸੀਗਾ? 5 ਲੱਖ BC ਤੋਂ ਲੈ ਕੇ 10,000 BC ਤੱਕ ਦੇ ਜਿਹੜਾ ਟਾਈਮ ਪੀਰੀਅਡ ਸੀਗਾ ਉਹਨੂੰ ਆਪਾਂ ਪੈਲੀਓਲਿਥਿਕ ਪੀਰੀਅਡ ਜਿਹੜਾ ਹੈਗਾ ਉਹ ਕਹਿੰਦੇ ਆ। ਇਹਦੇ ਵਿੱਚ ਕੀ ਕੁਛ ਹੋਇਆ ਉਹ ਦੇਖਾਂਗੇ, ਕਿਹੋ ਜਿਹੇ ਕੱਪੜੇ ਪਾਉਂਦੇ ਸੀਗੇ, ਸੈਟਲਮੈਂਟ ਕਿਵੇਂ ਸੀਗੀ, ਉਸ ਤੋਂ ਬਾਅਦ ਐਵੀਡੈਂਸ ਕਿੱਥੇ ਕਿੱਥੇ ਮਿਲੇ ਨੇ ਪੈਲੀਓਲਿਥਿਕ ਟਾਈਮ ਪੀਰੀਅਡ ਦੇ, ਐਗਰੀਕਲਚਰ ਆਉਂਦੀ ਸੀਗੀ, ਹੰਟਿੰਗ ਕਿਵੇਂ ਕਰਦੇ ਸੀਗੇ, ਇਹ ਆਪਾਂ ਪੈਲੀਓਲਿਥਿਕ ਪੀਰੀਅਡ ਦੇ ਵਿੱਚ ਪੜ੍ਹਨ ਵਾਲੇ ਵਿਦ ਡਾਇਗਰਾਮਸ, ਤਾਂ ਕਿ ਤੁਹਾਨੂੰ ਚੰਗੀ ਤਰ੍ਹਾਂ ਪਤਾ ਲੱਗ ਜੇ ਕਿਹੜੇ ਕਿਹੜੇ ਇੰਸਟਰੂਮੈਂਟ ਹੁੰਦੇ ਸੀਗੇ। ਠੀਕ ਹੈ, ਜਿਹੜੇ ਹਥਿਆਰ ਸੀਗੇ ਉਹਨਾਂ ਦੇ, ਗਰੁੱਪ ਹੰਟਿੰਗ ਕਿਵੇਂ ਕਰਦੇ ਸੀਗੇ। ਠੀਕ ਹੈ, ਇਹ ਆਪਾਂ ਦੇਖਾਂਗੇ, ਆ ਤੁਸੀਂ ਦੇਖ ਸਕਦੇ ਹੋ। ਠੀਕ ਹੈ, ਤਾਂ ਚਲੋ ਇਹਨੂੰ ਸ਼ੁਰੂ ਕਰਦੇ ਹਾਂ। ਇਸ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰੋ ਜਿਹਦੇ ਨਾਲ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲਦੀ ਰਹੇ। ਤੇ ਤੁਸੀਂ ਸਾਡੇ ਟੈਲੀਗ੍ਰਾਮ ਗਰੁੱਪ ਦੇ ਵਿੱਚ ਜੁਆਇਨ ਹੋ ਸਕਦੇ ਹੋ, ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਹੈ। ਥੈਂਕ ਯੂ। ਚਲੋ ਤਾਂ ਦੇਖੋ, ਪਹਿਲਾਂ ਦੇਖੋ ਪੈਲੀਓਲਿਥਿਕ ਪੀਰੀਅਡ ਸੀਗਾ ਤੇ ਇਸ ਤੋਂ ਜਿਹੜਾ ਆਪਣਾ ਬਿਲਕੁਲ ਇਨੀਸ਼ੀਅਲ ਜਿਹੜਾ ਸੀਗਾ ਇਹ ਪੈਲੀਓਲਿਥਿਕ ਪੀਰੀਅਡ ਤੋਂ ਹੀ ਆਪਣਾ ਸ਼ੁਰੂ ਹੁੰਦਾ, ਜਿਹੜਾ ਕਿ 5 ਲੱਖ ਤੋਂ ਲੈ ਕੇ 10,000 BC ਤੱਕ ਮੰਨਿਆ ਜਾਂਦਾ ਹੈ। ਇਹਦੇ ਵਿੱਚ ਕੀ ਹੈ, ਜਦੋਂ ਪੁਰਾਣੇ ਬੰਦੇ ਸੀਗੇ ਦੇਖੋ, ਨਾ ਤਾਂ ਉਹਨਾਂ ਨੂੰ ਐਗਰੀਕਲਚਰ ਦਾ ਪਤਾ ਸੀਗਾ ਕਿ ਕਿਵੇਂ ਖੇਤੀਬਾੜੀ ਕਰਨੀ, ਨਾ ਹੀ ਉਹਨਾਂ ਨੂੰ ਅੱਗ ਬਾਰੇ ਪਤਾ ਸੀਗਾ ਤੇ ਨਾ ਹੀ ਉਹਨੂੰ ਪੋਟਰੀ ਬਾਰੇ ਪਤਾ ਸੀਗਾ। ਉਹਨਾਂ ਨੂੰ ਕੋਈ ਨੌਲੇਜ ਨਹੀਂ ਸੀਗੀ। ਉਹਨਾਂ ਦੇ ਜਿਹੜੇ ਟੂਲ ਸੀਗੇ ਲਾਈਮ ਸਟੋਨ ਤੇ ਕੁਆਰਟ ਦੇ ਬਣਾਏ ਜਾਂਦੇ ਸੀਗੇ। ਤੇ ਹੁਣ ਤੁਸੀਂ ਆਪੇ ਦਿਮਾਗ ਲਗਾ ਸਕਦੇ ਹੋ ਕਿ ਪਹਿਲਾਂ ਜਿਹੜੇ ਟੂਲ ਸੀਗੇ ਉਹ ਬਿਲਕੁਲ ਵੀ ਤਿੱਖੇ ਨਹੀਂ ਹੁੰਦੇ ਸੀਗੇ। ਅਨਪੋਲਿਸ਼ਡ ਕੁਆਰਟਜ਼ਾਈਟ, ਇੱਥੇ ਜਿਹੜਾ ਕੁਆਰਟਜ਼ਾਈਟ ਲਿਖਿਆ ਇਹਨੂੰ ਅਨਪੋਲਿਸ਼ਡ ਲਿਖ ਲਓ, ਕਿਉਂਕਿ ਉਹ ਪੋਲਿਸ਼ ਨਹੀਂ ਸੀਗੇ, ਬਿਲਕੁਲ ਵੀ ਤਿੱਖੇ ਨਹੀਂ ਸੀ। ਉਹਨਾਂ ਨੂੰ ਨਹੀਂ ਪਤਾ ਸੀਗਾ, ਜਿਹੜੇ ਵੀ ਹੱਥ 'ਚ ਉੱਥੇ ਪੱਥਰ ਪਏ ਹੋਏ ਸੀਗੇ ਉਹਦੇ ਨਾਲ ਹੀ ਸ਼ਿਕਾਰ ਉਹ ਕਰਦੇ ਸੀਗੇ। ਐਗਰੀਕਲਚਰ ਦਾ ਤਾਂ ਉਹਨਾਂ ਨੂੰ ਬਿਲਕੁਲ ਹੀ ਨਹੀਂ ਪਤਾ ਸੀਗਾ। ਉਸ ਤੋਂ ਬਾਅਦ ਪੀਪਲ ਆਫ ਦਿਸ ਏਜ ਵਰ ਫੂਡ ਗੈਦਰਿੰਗ ਪੀਪਲ ਹੂ ਲਿਵਡ ਔਨ ਹੰਟਿੰਗ ਐਂਡ ਗੈਦਰਿੰਗ ਵਾਈਲਡ ਫਰੂਟਸ ਐਂਡ ਵੈਜੀਟੇਬਲਸ। ਕੀ ਹੈ, ਉਹ ਕਿਹਦੇ ਉੱਤੇ ਨਿਰਭਰ ਰਹਿੰਦੇ ਸੀਗੇ? ਜਿਹੜੇ ਉੱਥੇ ਜਿਹੜੇ ਮਤਲਬ ਜੰਗਲੀ ਜਾਨਵਰ ਸੀਗੇ ਉਹਦੇ ਉੱਤੇ ਹੀ ਨਿਰਭਰ ਰਹਿੰਦੇ ਸੀਗੇ। ਜਿਹੜੇ ਫਰੂਟ ਲੱਗੇ ਹੋਏ ਹੁੰਦੇ ਸੀਗੇ, ਚਾਹੇ ਉਹ ਜੰਗਲੀ ਹੈ, ਚਾਹੇ ਉਹ ਹਾਨੀਕਾਰਕ ਹੈ, ਚਾਹੇ ਪੋਇਜ਼ਨ ਵਾਲੇ ਫਰੂਟ ਹੈ, ਤੇ ਵੈਜੀਟੇਬਲਸ ਜਿਹੜੀਆਂ ਹੁੰਦੀਆਂ ਸੀਗੀਆਂ ਜੰਗਲਾਂ ਦੇ ਵਿੱਚ ਸਿਰਫ ਉੱਥੇ ਹੀ ਨਿਰਭਰ ਰਹਿੰਦੇ ਸੀਗੇ। ਉਹਨਾਂ ਨੂੰ ਕੁਛ ਨਹੀਂ ਪਤਾ ਸੀਗਾ ਕਿ ਐਗਰੀਕਲਚਰ ਕਿਵੇਂ ਕਰਨੀ ਹੈ, ਖੇਤੀਬਾੜੀ ਕਿਵੇਂ ਕਰਨੀ ਹੈ। ਤੇ ਹੰਟਿੰਗ ਤੇ ਸ਼ਿਕਾਰ ਕਰਦੇ ਸੀਗੇ। ਸ਼ਿਕਾਰ ਕਿਹਦੇ ਨਾਲ? ਜਿਹੜਾ ਹੈਗਾ ਕੁਆਰਟਜ਼ਾਈਟ ਤੇ ਅਨਪੋਲਿਸ਼ ਜਿਹੜਾ ਹੈਗਾ ਉਹਦੇ ਨਾਲ ਸ਼ਿਕਾਰ ਕਰਦੇ ਸੀਗੇ। ਤੇ ਹੁਣ ਸ਼ਿਕਾਰ ਹੈ ਉਹ ਵੀ ਕਿਵੇਂ ਕਰਨਗੇ? ਜਿਹੜਾ ਹੈਗਾ ਗਰੁੱਪ ਦੇ ਵਿੱਚ ਜਿਹੜਾ ਹੈਗੇ ਉਹ ਹੰਟਿੰਗ ਕਰਦੇ ਸੀਗੇ, ਕਿਉਂਕਿ ਸਾਰਿਆਂ ਨੂੰ ਡਰ ਸੀਗਾ ਕਿ ਕਿਹੋ ਜਿਹਾ ਜਾਨਵਰ ਹੈ, ਕੁਛ ਨਹੀਂ ਪਤਾ ਹੁੰਦਾ ਕਿਸੇ ਬਾਰੇ। ਤਾਂ ਇਸ ਕਰਕੇ ਸਾਰੇ ਇਕੱਠੇ ਹੋ ਕੇ ਗਰੁੱਪ ਦੇ ਵਿੱਚ ਜਿਹੜੇ ਹੈਗੇ ਉਸ ਟਾਈਮ ਦੇ ਵਿੱਚ ਹੰਟਿੰਗ ਕਰਦੇ ਸੀਗੇ। ਤੇ ਬਹੁਤ ਸਾਰੇ ਜਿਹੜੇ ਹੈਗੇ ਸੀਗੇ ਉਸ ਟਾਈਮ ਦੇ ਲੋਕ ਮਰ ਵੀ ਜਾਂਦੇ ਸੀਗੇ ਜ਼ਹਿਰੀਲੇ ਫਰੂਟ ਖਾ ਕੇ, ਕਿਉਂਕਿ ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਕਿ ਇਹਦੇ ਵਿੱਚ ਜ਼ਹਿਰ ਹੈ ਜਾਂ ਨਹੀਂ, ਖਾ ਕੇ ਪਤਾ ਲੱਗਦਾ ਸੀਗਾ। ਤਾਂ ਕਰਕੇ ਉਸ ਟਾਈਮ ਦੇ ਵਿੱਚ ਇਹੋ ਜਿਹਾ ਕੁਝ ਵਾਪਰਦਾ ਸੀਗਾ। ਇੰਪੋਰਟੈਂਟ ਪੈਲੀਓਲਿਥਿਕ ਸਾਈਟਸ ਕਿਹੜੀਆਂ ਨੇ? ਹੁਣ ਦੇਖੋ, ਆਪਾਂ ਨੂੰ ਕਿਵੇਂ ਪਤਾ ਲੱਗਿਆ ਕਿ ਪੈਲੀਓਲਿਥਿਕ ਜਿਹੜੀਆਂ ਸਾਈਟਸ ਨੇ ਕਿੱਥੇ ਕਿੱਥੇ ਨੇ, ਉੱਥੇ ਕਿਵੇਂ ਕੀ ਕੁਛ ਹੁੰਦਾ ਸੀਗਾ। ਇਹ ਜਦੋਂ ਖੁਦਾਈ ਕੀਤੀ ਗਈ ਤਾਂ ਭੀਮਬੇਟਕਾ ਜਿਹੜਾ MP ਮੱਧ ਪ੍ਰਦੇਸ਼ ਦੇ ਵਿੱਚ ਹੈ, ਹੰਸਗੀ, ਕਰਨੂਲ ਕੇਵਸ ਜਿਹੜੀਆਂ ਹੈਗੀਆਂ ਨਰਮਦਾ ਵੈਲੀ, ਹਥਮੋਰਾ ਮੱਧ ਪ੍ਰਦੇਸ਼, ਇੱਥੋਂ ਜਿਹੜਾ ਹੈਗਾ ਪੈਲੀਓਲਿਥਿਕ ਸਾਈਟਸ ਦੇ ਜਿਹੜੇ ਹੈਗੇ ਨੇ ਉਹ ਪਤਾ ਲੱਗਿਆ। ਇੰਪੋਰਟੈਂਟ ਜਿਹੜਾ ਹੈਗਾ ਇਹ ਯਾਦ ਰੱਖਣਾ, ਭੀਮਬੇਟਕਾ ਮੱਧ ਪ੍ਰਦੇਸ਼, ਇੱਥੋਂ ਜਿਹੜੀਆਂ ਹੈਗੀਆਂ ਨੇ ਸਾਈਟਸ ਦਾ ਜਿਹੜਾ ਹੈਗਾ ਮੋਸਟਲੀ ਪਤਾ ਲੱਗਿਆ ਸੀਗਾ। ਠੀਕ ਹੈ, ਉਸ ਤੋਂ ਬਾਅਦ ਆਪਾਂ ਚੱਲਦੇ ਹਾਂ ਯੂਜ਼ਡ ਸਟੋਨ ਬ੍ਰਾਂਚ ਆਫ ਟਰੀ। ਤੇ ਹੁਣ ਸ਼ਿਕਾਰ ਕਰਨ ਵਾਸਤੇ ਪੱਥਰ ਦਾ ਇਸਤੇਮਾਲ ਕਰਦੇ ਸੀ। ਜਿਹੜੇ ਉੱਥੇ ਹੁੰਦੇ ਸੀਗੇ, ਜਿਹੜੀਆਂ ਦਰਖਤ ਨੇ ਉਹਨਾਂ ਦੀਆਂ ਬ੍ਰਾਂਚਿਸ ਨੇ ਉਹਨਾਂ ਦਾ ਇਸਤੇਮਾਲ ਕਰਦੇ ਸੀਗੇ। ਹੱਡੀਆਂ ਨੇ ਜਿਹੜੀਆਂ, ਹੋਮਸ ਨੇ ਐਨੀਮਲਸ ਦੇ, ਉਹਨਾਂ ਦਾ ਇਸਤੇਮਾਲ ਕਰਦੇ ਸੀ। ਉਹਨਾਂ ਨੂੰ ਵੈਪਨ ਹਥਿਆਰ ਬਣਾਉਂਦੇ ਸੀਗੇ। ਅਨਪੋਲਿਸ਼ਡ ਜਿਹੜਾ ਹੈਗਾ ਉਹਨਾਂ ਦਾ ਜਿਹੜਾ ਹਥਿਆਰ ਹੈ ਅਨਪੋਲਿਸ਼ਡ ਹੁੰਦਾ ਸੀਗਾ, ਯਾਨੀ ਕਿ ਤਿੱਖਾ ਨਹੀਂ ਹੁੰਦਾ ਸੀਗਾ, ਖੁਰਦਰਾ ਹੁੰਦਾ ਸੀਗਾ ਉਹ। ਉਸ ਤੋਂ ਬਾਅਦ ਦਾ ਪੈਲੀਓਲਿਥਿਕ ਸਾਈਟ ਆਰ ਸਪਰੈਡਿੰਗ ਪ੍ਰੈਕਟੀਕਲੀ ਆਲ ਪਾਰਟ ਆਫ ਇੰਡੀਆ ਐਕਸੈਪਟ ਦੀ ਐਲੂਵੀਅਲ ਪਲੇਨਸ, ਇੰਡਸ ਐਂਡ ਗੰਗਾ। ਤੇ ਜਿਹੜੇ ਪੈਲੀਓਲਿਥਿਕ ਸਾਈਟਸ ਦੇ ਜਿਹੜੇ ਹੈਗੇ ਨੇ ਮਤਲਬ ਇਹਦੇ ਜਿਹੜੇ ਅੰਸ਼ ਮਿਲੇ ਨੇ ਉਹ ਹਰ ਇੱਕ ਪਾਰਟ ਦੇ ਵਿੱਚ ਮਿਲੇ ਨੇ ਇੰਡੀਆ ਦੇ ਵਿੱਚ। ਸਿਰਫ ਕੁਝ ਥਾਵਾਂ ਨੂੰ ਛੱਡ ਕੇ ਜਿਹੜੀਆਂ ਐਲੂਵੀਅਲ ਪਲੇਨ ਤੇ ਇੰਡਸ ਤੇ ਗੰਗਾ ਵੈਲੀ ਜਿਹੜੀਆਂ ਹੈਗੀਆਂ ਨੇ ਸਾਈਟਸ ਨੇ। ਹੁਣ ਇੰਡਸ ਤੇ ਗੰਗਾ ਵਾਲੀਆਂ ਕਿਹੜੀ ਸਾਈਟਸ ਨੇ? ਉੱਪਰ ਵਾਲੀਆਂ, ਜਿਹੜੀਆਂ ਹਿਮਾਲਿਆ ਪਰਬਤ ਵਾਲੀਆਂ ਉੱਪਰ ਵਾਲੀਆਂ ਹੈਗੀਆਂ ਨੇ, ਜਿਹੜੀਆਂ ਨੌਰਥ ਤੋਂ ਲੈ ਕੇ ਈਸਟ ਵਾਲੀ ਸਾਈਡ ਜਾਂਦੀਆਂ ਨੇ, ਉਹ ਇੰਡਸ ਤੇ ਗੰਗਾ ਸਾਈਟਸ ਨੇ। ਉੱਥੇ ਉਹਨੂੰ ਛੱਡ ਕੇ ਬਾਕੀ ਸਾਰੇ ਕਿਤੇ ਮਿਲੇ ਨੇ। A painting of this age was found in Pimpedka cave situated in Madhya Pradesh। ठीक है, ਇਹਦੇ ਪੇਂਟਿੰਗ ਜਿਹੜੀਆਂ ਮਿਲੀਆਂ ਨੇ ਇਸ ਟਾਈਮ ਪੀਰੀਅਡ ਦੀਆਂ। ਤੇ ਇਸ ਟਾਈਮ ਪੀਰੀਅਡ ਦੇ ਵਿੱਚ ਜਿਹੜੀ ਹੈਗੇ ਨੇ ਉਹ ਸਟਿਕ ਪੇਂਟਿੰਗ ਬਣਾਇਆ ਕਰਦੇ ਸੀਗੇ। ਸਟਿਕ ਪੇਂਟਿੰਗ ਕਿਵੇਂ ਹੁੰਦੀ ਸੀ? ਯਾਨੀ ਕਿ ਆਹ ਦੇਖੋ ਮੂੰਹ ਬਣਾਤਾ, ਇਹ ਐਵੇਂ ਲੱਤਾਂ ਬਣਾਤੀਆਂ, ਇਹ ਸਟਿਕ ਪੇਂਟਿੰਗ ਇਸ ਟਾਈਮ ਦੇ ਵਿੱਚ ਬਣਾਏ ਜਾਂਦੇ ਸੀ, ਕਿਉਂਕਿ ਇਹਨਾਂ ਨੂੰ ਨਾ ਤਾਂ ਕਲਰਾਂ ਦਾ ਪਤਾ ਸੀਗਾ,
ना ही किहड़े रंग नाल की कुछ मिलना, किवें पेंटिंग बनानी, कुछ नहीं पता सीगा। सिर्फ एवें स्टिक पेंटिंग जिहड़ी हैगी आ ओह बनाउंदे सीगे। आ देख लो पैलियोलिथिक टाइम पीरियड दे विच जिहड़े हथियार सी किवें दे सीगे। आ देखो कोई भी पत्थर चक लिया, इहनूं थोड़ा जिहा तिखा करता, ये हथियार बनाता। उस तो बाद आ देखो स्क्रैपिंग टूल, ये कटिंग टूल एवें दा सीगा इन्हां दा। ये हैमर हथौड़े एवें सीगे, ब्रोकन पीसेस यानी कि सारे टूल्स। ये नाइफ इन्हां दा देखो एवें चाकू सीगा, ये इत्थे थोड़ी जी थां छड्डी हुई है फड़न वास्ते। ये हाफ मेड एरोहेड स्कल्पचर, ठीक है। ये सारे यानी कि तुसीं मेन याद रखने कि इन्हां दे जिहड़े टूल सीगे वो तिखे नहीं हुंदे सीगे बेसिकली। ਤੇ ਡਿਊਰਿੰਗ ਦੀ 올ਡ ਸਟੋਨ ਏਜ ਪੀਪਲ ਲਿਵਡ ਹੈਜ਼, ਉਹਨਾਂ ਨੂੰ ਕੀ ਕਹਿੰਦੇ ਸੀ, ਨੋਮੈਡਸ। ਨੋਮੈਡਸ ਕਿਹੜੇ ਹੁੰਦੇ ਨੇ, ਗਰੁੱਪ ਆਫ ਪੀਪਲ ਹੁੰਦੇ ਨੇ, ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਆਪਣੇ ਸਰਚ ਆਫ ਯਾਨੀ ਕਿ ਫੂਡ ਦੀ ਤਲਾਸ਼ ਦੇ ਵਿੱਚ ਇੱਕ ਥਾਂ ਤੋਂ ਦੂਜੀ ਥਾਂ ਜਾਂਦੇ ਨੇ, ਉਹਨਾਂ ਨੂੰ ਕੀ ਕਹਿੰਦੇ ਨੇ, ਉਹਨਾਂ ਨੂੰ ਆਪਾਂ ਕੀ ਕਹਿੰਦੇ ਨੇ, ਨੋਮੈਡਸ, ਠੀਕ ਹੈ। ਕਿਉਂਕਿ ਨੋਮੈਡਸ ਬੇਸਿਕਲੀ ਉਹ ਹੁੰਦੇ ਨੇ ਜਿਨ੍ਹਾਂ ਦਾ ਕੋਈ ਪਰਮਾਨੈਂਟ ਹਾਊਸ ਨਾ ਹੋਵੇ। ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਹੁਣ ਮੈਸੋਲਿਥਿਕ ਪੀਰੀਅਡ ਦੀ। ਹੁਣ ਜਿਹੜਾ ਹੈਗਾ ਪੈਲੀਓਲਿਥਿਕ ਪੀਰੀਅਡ ਪੜ੍ਹ ਕੇ ਆਏ ਆ, ਜਿਹੜਾ ਟਾਈਮ ਪੀਰੀਅਡ ਸੀਗਾ 5 ਲੱਖ ਤੋਂ ਲੈ ਕੇ 10,000 BC, ਤੇ ਹੁਣ ਉਸ ਤੋਂ ਬਾਅਦ ਆ ਜਾਂਦੇ ਹਾਂ ਆਪਾਂ 10,000 BC ਤੋਂ ਲੈ ਕੇ 6,000 BC, ਠੀਕ ਹੈ। ਤੇ ਇਹਦੇ ਵਿੱਚ ਦੇਖੋ ਕੀ ਹੁੰਦਾ ਸੀਗਾ, ਇਹਨਾਂ ਨੇ ਥੋੜੀ ਥੋੜੀ ਜਿਹੜੀ ਐਗਰੀਕਲਚਰ ਹੈ ਉਹ ਜਿਹੜੀ ਹੈਗੀ ਹੈ ਖੇਤੀਬਾੜੀ ਇਹਨਾਂ ਨੇ ਕਰਨੀ ਸਟਾਰਟ ਕਰਤੀ ਸੀਗੀ, ਠੀਕ ਹੈ। ਤੇ ਕਲੋਥ ਤਾਂ ਅਜੇ ਕੋਲ ਕਲੋਥ ਜਿਹੜੇ ਹੈਗੇ ਤੇ ਤੁਸੀਂ ਦੇਖ ਸਕਦੇ ਹੋ ਇਹਨਾਂ ਕੋਲ ਜਿਹੜੇ ਅਜੇ ਤੱਕ ਵੀ ਜਿਹੜੇ ਹੈਗੇ ਨੇ ਕਲੋਥਸ ਜਿਹੜੇ ਹੈਗੇ ਨੇ ਉਹ ਨਹੀਂ ਹੈਗੇ, ਇਹਨਾਂ ਨੂੰ ਅਜੇ ਨਹੀਂ ਪਤਾ ਸੀਗਾ ਕਲੋਥਸ ਦਾ। अर्ली ह्यूमन बींग कंट्रोल फायर एंड डिवेलप लैंगुएज। इस टाइम ते जिहड़ी इत्थे तुसीं देख सकते हो थोड़ी जिहड़ी फायर है, यानी कि इस टाइम दे विच इन्हां नूं जिहड़ा हैगा फायर दा पता लग गया सीगा। मैसोलिथिक पीरियड दे विच एग्रीकल्चर जिहड़ी हैगी इन्हां ने स्टार्ट करती सीगी, ते जिहड़ी इन्हां ने पहली बार उगाई वो की सीगी, बारले। बारले की हुंदी है जौ, ते दूजी की उगाई इन्हां ने वीट, ठीक है। बारले ते जौ दो बीट ते बारले दो चीज़ां जिहड़ियां हैगियां ने उगाई। इंडिविजुअल हंटिंग जिहड़ी हैगी है ਉਹ ਇਹਨਾਂ ਨੇ ਇਸ ਟਾਈਮ ਦੇ ਵਿੱਚ ਸਟਾਰਟ ਕਰਤੀ ਸੀਗੀ ਕਰਨੀ, ਇੰਡੀਵਿਜੂਅਲ ਹੰਟਿੰਗ। ਇਹ ਅੱਗੇ ਆਪਾਂ ਦੇਖਾਂਗੇ ਡਾਇਗਰਾਮ ਦੇ ਵਿੱਚ ਪੇਂਟਿੰਗ ਕਿਹੋ ਜਿਹੀ ਸੀਗੀ। ਤੇ ਸਟੋਨ ਕਿਵੇਂ ਬਣਾਉਂਦੇ ਸੀਗੇ ਉਹ ਦੇਖ ਲਓ। ਆਹ ਦੇਖੋ ਐਕਸ ਇਹ ਕੁਹਾੜੀ ਸੀਗੀ, ਇਹ ਕੋਈ ਵੀ ਇੱਕ ਪੀਸ ਲੈ ਕੇ, ਠੀਕ ਹੈ, ਇਹਨੂੰ ਜਿਹੜੇ ਹੈਗੇ ਐਵੇਂ ਦੂਜੇ ਸਟੋਨ ਨਾਲ ਇਹਨਾਂ ਨੂੰ ਜਿਹੜਾ ਹੈਗਾ ਤਿੱਖਾ ਕੀਤਾ ਜਾਂਦਾ ਸੀਗਾ, ਠੀਕ ਹੈ। ਆਹ ਇੱਕ ਲੱਕੜ ਦਾ ਜਿਹੜਾ ਹੈਗਾ ਡੰਡਾ ਇਹ ਵਿੱਚ ਲਗਾਇਆ ਜਾਂਦਾ ਸੀਗਾ, ਤੇ ਆਹ ਦੇਖੋ ਇਹਨਾਂ ਨੇ ਤਿੱਖਾ ਜਿਹੜਾ ਹੈਗਾ ਇਹ ਇਹਦਾ ਸਾਈਡ ਵੀ ਤਿੱਖਾ ਜਿਹੜਾ ਇਹਨਾਂ ਨੇ ਬਣਾ ਲਿਆ ਸੀਗਾ। 11,000 ਤੋਂ 6,000 ਦਾ BC ਦਾ ਜਿਹੜਾ ਇਹਨਾਂ ਦਾ ਟਾਈਮ ਪੀਰੀਅਡ ਸੀਗਾ। ਤੇ ਹੰਟਿੰਗ ਜਿਹੜੀ ਹੈਗੀ ਹੈ ਉਹ ਇਹਨਾਂ ਨੇ ਸਟਾਰਟ ਕਰਤੀ ਸੀਗੀ ਇਸ ਟਾਈਮ। ਬੋ ਐਂਡ ਐਰੋ ਜਿਹੜੀ ਹੈਗੀ ਹੈ ਉਹ ਇਹਨਾਂ ਨੂੰ ਬੋ ਐਂਡ ਐਰੋ ਦਾ ਪਤਾ ਲੱਗ ਗਿਆ ਸੀਗਾ ਕਿ ਕਿਵੇਂ ਹੰਟਿੰਗ ਕਰਨੀ ਹੈ ਬੋ ਐਂਡ ਐਰੋ ਨਾਲ। ਤੇ ਜੇਕਰ ਜਿਹਦੇ ਕੋਲ ਬੋ ਐਂਡ ਐਰੋ ਤਾਂ ਉਹ ਜਿਹੜੀ ਹੈਗੀ ਇੰਡੀਵਿਜੂਅਲ ਹੰਟਿੰਗ ਵੀ ਕਰ ਸਕਦਾ। ਇੰਡੀਵਿਜੂਅਲ ਹੰਟਿੰਗ ਕੀ ਹੁੰਦਾ ਕਿ ਇੱਕ ਸਿੰਗਲ ਬੰਦਾ ਵੀ ਜਾ ਕੇ ਜਿਹੜੀ ਹੈਗੀ ਹੰਟਿੰਗ ਕਰ ਸਕਦਾ, ਸ਼ਿਕਾਰ ਕਰ ਸਕਦਾ ਹੈ। ਤੇ ਉਸ ਤੋਂ ਬਾਅਦ ਜਿਹੜੀ ਹੈਗੀ ਆ ਪੇਂਟਿੰਗ, ਉਹ ਚਾਰਕੋਲ ਦੀਆਂ ਜਿਹੜੀਆਂ ਪੇਂਟਿੰਗ ਸੀਗੀਆਂ ਇਹਨਾਂ ਦੇ ਟਾਈਮ ਦੇ ਵਿੱਚ ਉਹ ਬਣਾਉਣੀਆਂ ਸ਼ੁਰੂ ਹੋ ਗਈਆਂ ਸੀਗੀਆਂ। ਚਾਰਕੋਲ ਦੀਆਂ ਪੇਂਟਿੰਗ ਆਹ ਐਵੇਂ ਬਣਾਉਂਦੇ ਸੀਗੇ, ਕੋਈ ਜਿਹੜਾ ਵੀ ਜਾਨਵਰ ਦੇਖ ਲਿਆ ਇਹਨਾਂ ਨੇ ਉਹਦੀ ਜਿਹੜੀ ਹੈਗੀ ਪੇਂਟਿੰਗ ਉਹ ਬਣਾਤੀ ਆ, ਦੇਖ ਸਕਦੇ ਹੋ ਇੱਥੇ, ਠੀਕ ਹੈ। ਕੋਈ ਵੀ ਜਾਨਵਰ ਇਹਨਾਂ ਨੂੰ ਦਿਸ ਗਿਆ ਤਾਂ ਉਹਨਾਂ ਦੀ ਪੇਂਟਿੰਗ ਜਿਹੜੀ ਹੈਗੀ ਉਹ ਬਣਾ ਦਿੰਦੇ ਸੀਗੇ। ਉਸ ਤੋਂ ਬਾਅਦ ਐਗਰੀਕਲਚਰ ਜਿਹੜੀ ਹੈਗੀ ਹੈ, ਡੋਮੈਸਟੀਕੇਸ਼ਨ ਜਿਹੜੀ ਹੈਗੀ ਹੈ, ਇਹਨਾਂ ਨੂੰ ਪਤਾ ਲੱਗਿਆ ਸੀਗਾ ਕਿ ਐਨੀਮਲ ਨਾਲ ਆਪਾਂ ਜਿਹੜੀ ਹੈਗੀ ਹੈ ਇਹਨਾਂ ਦੀ ਡੋਮੈਸਟੀਕੇਸ਼ਨ ਕਰਕੇ ਤੇ ਆਪਾਂ ਕੋਈ ਵੀ ਫਸਲ ਜਿਹੜੀ ਹੈਗੀ ਹੈ ਉਹ ਉਗਾ ਸਕਦੇ ਹਾਂ। ਤਾਂ ਇਹਦੇ ਨਾਲ ਕੀ ਹੈ ਡੋਮੈਸਟੀਕੇਸ਼ਨ ਜਿਹੜੀ ਹੈਗੀ ਹੈ ਇਹ ਇਹਨਾਂ ਨੇ ਸ਼ੁਰੂ ਕਰਤੀ ਸੀਗੀ। ਪੋਲਿਸ਼ਡ ਟੂਲ ਆ ਗਏ ਸੀਗੇ ਹੁਣ ਇਸ ਟਾਈਮ ਦੇ ਪੀਰੀਅਡ ਦੇ ਵਿੱਚ। ਇਸ ਦਾ ਜਿਹੜਾ ਪਹਿਲਾ ਪੀਰੀਅਡ ਸੀਗਾ ਉਹਦੇ ਵਿੱਚ ਪੈਲੀਓਲਿਥਿਕ ਦੇ ਵਿੱਚ ਕੋਈ ਪੋਲਿਸ਼ ਟੂਲ ਨਹੀਂ ਸੀਗੇ, ਪਰ ਜਿਹੜਾ ਹੈਗਾ ਮੈਸੋਲਿਥਿਕ ਦੇ ਵਿੱਚ ਜਿਹੜੇ ਹੈਗੇ ਨੇ ਅੱਜ ਤਾਂ ਤੁਸੀਂ ਦੇਖ ਸਕਦੇ ਹੋ ਪੋਲਿਸ਼ ਦੇ ਜਿਹੜੇ ਟੂਲ ਸੀਗੇ ਉਹ ਆ ਗਏ ਸੀਗੇ। ਥੋੜਾ ਜਿਹਾ ਹੋਰ ਡਿਸਕਸ ਕਰਦੇ ਹਾਂ ਇਹਦੇ ਵਿੱਚ। ਤੇ ਜਿਹੜਾ ਕਲਾਈਮੇਟ ਹੈ ਉਹ ਵਾਰਮ ਤੇ ਡਰਾਈ ਸੀਗਾ ਉਸ ਟਾਈਮ, ਮਤਲਬ ਵਾਰਮ ਗਰਮ ਤੇ ਡਰਾਈ ਜਿਹੜਾ ਹੈਗਾ ਰੁੱਖਾ ਉਸ ਟਾਈਮ ਤੇ ਕਲਾਈਮੇਟ ਜਿਹੜਾ ਹੈਗਾ ਸੀਗਾ। ਡੋਮੈਸਟੀਕੇਸ਼ਨ ਐਨੀਮਲ ਕਰਨ ਲੱਗੇ ਸੀ, ਕੈਟਲ ਰੀਅਰਿੰਗ ਸਟਾਰਟਡ ਇਹਨਾਂ ਨੇ ਕਰਤੀ ਸੀਗੀ, ਠੀਕ ਹੈ। ਤੇ ਇਹਦੇ ਜਿਹੜੇ ਉਹ ਨੇ ਯਾਨੀ ਕਿ ਅੰਸ਼ ਕਿੱਥੇ ਮਿਲਦੇ ਨੇ ਆਪਾਂ ਨੂੰ, ਨਰਮਦਾ, ਵਿੰਧਿਆ, ਗੁਜਰਾਤ ਦੇ ਵਿੱਚ ਜਿਹੜੇ ਹੈਗੇ ਨੇ ਮਾਈਕਰੋਲਿਥਿਕ ਟਾਈਮ ਪੀਰੀਅਡ ਦੇ, ਮਸੂਰੀ ਇੱਥੇ ਜਿਹੜੇ ਹੈਗੇ ਨੇ ਉਹ ਮਿਲਦੇ ਨੇ। ਪਲੇਨ ਕਲਟੀਵੇਸ਼ਨ ਜਿਹੜੀ ਹੈਗੀ ਹੈ ਇਹਨਾਂ ਨੇ ਸਟਾਰਟ ਕਰਤੀ ਸੀਗੀ। ਤੇ ਪੀਪਲ ਜਿਹੜੇ ਹੈਗੇ ਨੇ ਸ਼ਿਕਾਰ ਕਰਦੇ ਸੀਗੇ, ਮੱਛੀ ਫੜਨਾ ਵੀ ਸਟਾਰਟ ਕੀਤਾ ਸੀਗਾ। ਫੂਡ ਗੈਦਰਿੰਗ ਐਟ ਲੈਟਰ ਸਟੇਜ ਤੇ ਆਲਸੋ ਡੋਮੈਸਟੀਕੇਟਡ ਐਨੀਮਲ, ਇਹਨਾਂ ਨੇ ਬਾਅਦ ਦੇ ਵਿੱਚ ਜਿਹੜੇ ਹੈਗੇ ਨੇ ਜਾਨਵਰ ਉਹ ਵੀ ਰੱਖਣੇ ਸ਼ੁਰੂ ਕਰਤੇ ਸੀਗੇ। ਵੇਰੀਅਸ ਸਾਈਟਸ ਜਿਹੜੀਆਂ ਮਿਲੀਆਂ ਨੇ ਉਹ ਛੋਟਾ ਨਾਗਪੁਰ ਰੀਜਨ, ਸੈਂਟਰਲ ਇੰਡੀਆ ਤੇ ਸਾਊਥ ਦੇ ਵਿੱਚ ਜੇਕਰ ਗੱਲ ਕਰੀਏ ਤਾਂ ਕ੍ਰਿਸ਼ਨਾ ਰਿਵਰ ਦੇ ਨਦੀ ਦੇ ਕੰਢੇ ਜਿਹੜੇ ਹੈਗੇ ਨੇ ਮੈਸੋਲਿਥਿਕ ਜਿਹੜੇ ਹੈਗੇ ਨੇ ਮੈਸੋਲਿਥਿਕ ਪੀਰੀਅਡ ਦੇ ਜਿਹੜੇ ਹੈਗੇ ਨੇ ਆਪਾਂ ਨੂੰ ਉੱਥੋਂ ਅੰਸ਼ ਜਿਹੜੇ ਹੈਗੇ ਨੇ ਉਹ ਮਿਲੇ ਨੇ। ਤੇ ਇਹਨਾਂ ਦੀ ਜਿਹੜੀ ਐਵੀਡੈਂਸ ਸਾਈਟਸ ਹੈ ਉਹ ਮੈਂ ਦੱਸਿਆ। ਹੁਣ ਇੱਕ ਇੰਪੋਰਟੈਂਟ ਕਿਹੜੀ ਹੈ, ਬ੍ਰਹਮਗਿਰੀ, ਜਿਹੜੀ ਕਿੱਥੇ ਕਰਨਾਟਕਾ ਦੇ ਵਿੱਚ ਹੈ, ਬ੍ਰਹਮਗਿਰੀ ਕਰਨਾਟਕਾ। ਉੱਥੇ ਜਿਹੜੀ ਹੈਗੀਆਂ ਨੇ ਮੇਨਲੀ ਚਾਰਕੋਲ ਦੀਆਂ ਜਿਹੜੀਆਂ ਪੇਂਟਿੰਗਸ ਨੇ ਉਹ ਮਿਲੀਆਂ ਨੇ। ਤੇ ਇਹਨਾਂ ਦੀ ਜਿਹੜੀ ਸੈਟਲਮੈਂਟ ਹੈ ਹੁਣ ਸੈਮੀ ਪਰਮਾਨੈਂਟ ਹੋਣ ਲੱਗੀ ਸੀਗੀ। ਸੈਮੀ ਪਰਮਾਨੈਂਟ ਯਾਨੀ ਕਿ ਪਰਮਾਨੈਂਟ ਨਹੀਂ ਸੀਗੀ, ਪਰ ਫਿਰ ਵੀ ਇੰਨੀ ਜਲਦੀ ਨਹੀਂ ਜਾਂਦੇ ਸੀ ਇੱਕ ਥਾਂ ਤੋਂ ਦੂਜੀ ਥਾਂ, ਕਿਉਂਕਿ ਇਹਨਾਂ ਨੂੰ ਸ਼ਿਕਾਰ ਪਤਾ ਲੱਗ ਗਿਆ ਸੀਗਾ, ਅੱਗ ਦਾ ਪਤਾ ਲੱਗ ਗਿਆ ਸੀਗਾ। ਤੇ ਅੱਗ ਦਾ ਪਤਾ ਤਾਂ ਲੱਗ ਗਿਆ ਸੀਗਾ ਪਰ ਇਹਨਾਂ ਨੂੰ ਪ੍ਰੈਕਟੀਕਲ ਯੂਜ਼ ਨਹੀਂ ਪਤਾ ਲੱਗਿਆ ਕਿ ਇਹਦਾ ਕਰਨਾ ਕੀ ਹੈ।
ठीक है। इन्होंने पत्थर नाल पत्थर पढ़ा के देखा, ਉਹਦੇ ਵਿੱਚ ਅੱਗ ਤਾਂ ਨਿਕਲੀ पर इन्होंने यही नहीं पता ਸੀਗਾ कि ਅੱਗ ਦਾ करिए की। ਤੇ ਇਸ ਟਾਈਮ ਪੀਰੀਅਡ ਤੱਕ ਇਹ ਜਿਹੜਾ ਹੈਗਾ ਮੀਟ ਜਿਹੜਾ ਹੈਗਾ ਕੱਚਾ ਹੀ ਰਾਓ ਮੀਟ ਜਿਹੜਾ ਹੈਗਾ ਕੱਚਾ ਮੀਟ ਜਿਹੜਾ ਹੈਗਾ ਉਹ ਖਾਂਦੇ ਸੀਗੇ, ਕਿਉਂਕਿ ਇਹਨਾਂ ਨੂੰ ਨਹੀਂ ਪਤਾ ਸੀਗਾ ਕਿ ਇਹਨੂੰ ਪਕਾ ਕੇ ਵੀ ਖਾਣਾ ਚਾਹੀਦਾ, ਕਿਉਂਕਿ ਇਹਨਾਂ ਨੂੰ ਅੱਗ ਤਾਂ ਪਤਾ ਲੱਗ ਗਈ ਸੀ ਪਰ ਇਹ ਨਹੀਂ ਪਤਾ ਕਿ ਇਹਨੂੰ ਪਕਾ ਕੇ ਖਾਇਆ ਜਾ ਸਕਦਾ, ਅੱਗ ਦਾ ਕੰਮ ਕੀ ਹੈ। ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਨਿਓਲਿਥਿਕ ਤੇ ਜਿਹੜਾ ਹੈਗਾ ਆਪਣਾ ਚਾਲਕੋਲਿਥਿਕ ਪੀਰੀਅਡ ਹੈ ਉਹ ਆਪਾਂ ਨੈਕਸਟ ਵੀਡੀਓ ਦੇ ਵਿੱਚ ਕਵਰ ਕਰਾਂਗੇ। ਥੈਂਕ ਯੂ।